ਹਾਂਜੀ ਦੋਸਤੋ, ਇੱਕ ਵਾਰ ਫਿਰ ਤੁਸੀਂ ਜੁੜ ਚੁੱਕੇ ਹੋ ਸੁੱਖ ਟੀਵੀ ਦੇ ਨਾਲ। ਦੋਸਤੋ, ਪਿਛਲੇ ਕੁਝ ਦਿਨ ਪਹਿਲਾਂ ਜਿੱਥੇ ਸਿੰਮੀ ਪਰਮ ਤੇ ਪਰਨੀਤ ਕੌਰ ਦੀ ਇੱਕ ਲੜਾਈ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਸਿੰਮੀ ਪਰਮ ਦੇ ਵੱਲੋਂ ਇੱਕ ਪੋਡਕਾਸਟ ਦੇ ਵਿੱਚ ਉਸ ਲੜਾਈ ਵਾਲੀ ਵੀਡੀਓ ਦੇ ਬਾਰੇ ਗੱਲਬਾਤ ਕਰਦਿਆਂ ਕਿਹਾ ਗਿਆ ਸੀ ਤੇ ਪਰਨੀਤ ਕੌਰ ਤੇ ਉਹ ਸਟੂਡੀਓ ਵਾਲਾ ਦੋਵੇਂ ਰਲੇ ਹੋਏ ਸੀ ਤੇ ਉਹਨਾਂ ਦੋਨਾਂ ਨੇ ਰਲ ਕੇ ਇਹ ਵੀਡੀਓ ਬਣਾਈ ਤੇ ਵੀਡੀਓ ਨੂੰ ਵਾਇਰਲ ਕੀਤਾ। ਤੇ ਦੋਸਤੋ, ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਪਰਨੀਤ ਕੌਰ ਤੇ ਸਿੰਮੀ ਪਰਮ ਦੀ ਇੱਕ ਹੋਰ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਇਹ ਵੀਡੀਓ ਵੀ ਉਸ ਸੇਮ ਲੋਕੇਸ਼ਨ ਦੀ ਹੀ ਲੱਗ ਰਹੀ ਹੈ। ਤੇ ਦੋਸਤੋ, ਇਹ ਲੜਾਈ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜ਼ਿਆਦਾਤਰ ਲੋਕ ਸਿੰਮੀ ਪਰਮ ਦੀ ਸਪੋਰਟ ਕਰ ਰਹੇ ਨੇ ਤੇ ਪਰਨੀਤ ਕੌਰ ਨੂੰ ਗਲਤ ਕਹਿ ਰਹੇ ਨੇ। ਤੇ ਦੋਸਤੋ, ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਮਨਜੀਤ ਕੌਰ ਦੇ ਵੱਲੋਂ ਵੀ ਸਿੰਮੀ ਪਰਮ ਦੀ ਸਪੋਰਟ ਦੇ ਵਿੱਚ ਲਾਈਵ ਆ ਕੇ ਕੁਝ ਗੱਲਾਂ ਕਹੀਆਂ ਗਈਆਂ ਨੇ ਤੇ ਕੀ ਕਿਹਾ ਮਨਜੀਤ ਕੌਰ ਨੇ, ਆਓ ਸੁਣਦੇ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਪ ਸੋ ਸਾਰੇ ਵਧੀਆ ਹੋਣਗੇ। ਯਾਰ, ਉਸਤਾਦ ਵੀ ਲਾਈਕ ਆ, ਤੁਸੀਂ ਸਿਮਰਨ ਦੀ ਵੀਡੀਓ ਕਿੱਥੋਂ ਚੱਕੀ ਆ? ਭਰਾਵਾ, ਤੂੰ ਨਾ ਵੀਡੀਓ ਪਾ, ਹੈ ਨਾ, ਉਹਨਾਂ ਦਾ ਵੈਸਾ ਹੀ ਮੈਟਰ ਠੰਡਾ ਹੋਇਆ ਵਾ। ਭਰਾ ਬਣ ਕੇ ਸਿਮਰਨ ਦੀ ਵੀਡੀਓ ਨਾ ਪਾ, ਠੀਕ ਆ? ਜਿਹੜਾ ਵੀ ਤੈਨੂੰ ਭੇਜੀ ਜਾਂਦਾ ਉਹ ਤਾਂ ਇੱਦਾਂ ਹੀ ਹੋਊਗਾ ਯਾਰ, ਪਾਗਲ। ਅਤੇ ਸਿਮਰਨ ਦੀ ਵੀਡੀਓ ਨਾ ਪਾ, ਮੈਨੂੰ ਸਿਮਰਨ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੀ ਵੀ ਉਸਤਾਦ ਵੀ ਲਾਈਕ ਨੂੰ ਕਹਿ ਵੀ ਮੇਰੀ ਵੀਡੀਓ ਨਾ ਪਾਊਗਾ, ਅਤੇ ਭਰਾ ਬਣੇ ਵੀਡੀਓ ਨਾ ਪਾ। ਤੇ ਤੁਹਾਡਾ ਇਸ ਬਾਰੇ ਕੀ ਖਿਆਲ ਹੈ, ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਤੱਕ ਲਈ ਇੰਨਾ ਹੀ, ਜਲਦੀ ਮਿਲਾਂਗੇ ਕਿਸੇ ਹੋਰ ਅਪਡੇਟ ਦੇ ਨਾਲ। ਤਦ ਤੱਕ ਲਈ ਤੁਸੀਂ ਦੇਖਦੇ ਰਹੋ ਸੁੱਖ ਟੀਵੀ ਤੇ ਨਵੇਂ ਸਰੋਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।